देसु योद्धा खुद नहीं लड़ रहे, देसु योद्धा के लिए हम सब लड़ रहे हैं। देसु योद्धा जी को हमने ये बोला है कि आप आराम से घर पर बैठो, हम इलेक्शन जीत के देंगे आपको। आपने अभी अभी ज्वाइनिंग की है? 500 लड़के के साथ की है मैडम। 500 लड़के के साथ किया मैडम। देसु योद्धा रजिंदर सिंह, ये हरे हुए ने भी यह कोई गली नहीं जी पक्की ना कराई रोड़ी। सवाल देसु योद्धा जी लै रहा जी, ਸਾਡੇ ਪਿੰਡ 'ਚ ਬਹੁਤ ਵਿਕਾਸ ਕਰਾਇਆ। ਸਾਡੇ ਗਰੀਬਾਂ ਦੀ ਵੋਟ ਹੈ ਜਿਹੜੀ ਇੱਕ ਪਾਸੇ ਡਿੱਗਦੀ ਹੁੰਦੀ ਉਹ ਜਦੋਂ ਡਿੱਗਣ ਲੱਗ ਜੇ। बीजेपी पार्टी से इस वक्त जो बिंदु शर्मा स्टेट प्रेसिडेंट हमारे साथ हैं, इनसे बातचीत करते हैं कि पार्टी का क्या माहौल चल रहा है और इस वक्त क्या स्थिति है। जी हाँ जी, स्वागत है मैडम। पहले तो सबसे पहले सभी दर्शकों मेरी तरफ से राम राम जी, नमस्कार। हाँ जी मैडम, जो पार्टी का माहौल है वो तो आप देख ही रहे हो, बताने वाली तो कोई गुंजाइश ही नहीं लग रही देखो आपको, क्योंकि आप हमसे ज़्यादा हर टाइम गाँव में घूमते हो, रिपोर्ट आ रही है। इस बार माहौल एक तरफा हो चुका है देसु योद्धा जी का। जो आज के नौजवान है ना, इनमें बहुत जोश है देसु योद्धा जी को लेकर। जो आज की पीढ़ी है, देखो आप आए बाए देखो, सब नौजवान दिख रहे हैं आपको, क्योंकि इस पीढ़ी में, इस नौजवानों में देसु योद्धा का एक अलग ही नशा चढ़ा हुआ है और वो नशे से आपको दिख रहा है कि देसु योद्धा जी ही इस बार पार कर रहे हैं। कुछ ही दिन बचे हैं, कहें तो 5 दिन बाकी हैं इलेक्शन में, तो ऐसे में बीजेपी पार्टी की स्थिति आप क्या मान रहे हैं? देखो मैडम, ये 5 दिन है जो ये दूसरी पार्टियों के हो सकते हैं, लेकिन हम तो निरंतर चलने वाले हैं। हम धरातल से ही चले हुए हैं, हम आज से नहीं कि देसु योद्धा के लिए आज से मेहनत हो रही है यहाँ पे, ये नहीं। देसु योद्धा के जो वर्कर हैं वो कई सालों से ही लगे हुए हैं और वो जो मेहनत देसु योद्धा जी ने डोर टू डोर जाकर हर गांवों में की है ना, आज उस मेहनत का निखार है। आज हमें मेहनत करने की ज़रूरत नहीं है, हमारे लिए 2 दिन या 3 दिन ये नहीं मैं ना रखते, हम तो निरंतर मेहनत कर रहे हैं और उस मेहनत का फल आज लोग हमें दे रहे हैं जी। एक तरफ मैंने जहां देखा, कांग्रेस पार्टी की बात करूं या इनेलो की बात करूं या किसी भी पार्टी की, बड़े बड़े उनके जो रोड शो देखने में सामने आ रहे हैं, बड़े बड़े नेता आ रहे हैं, और दूसरी तरफ अगर मैं यहां देसु योद्धा जी की बात करूं या आपकी भी बात करूं, आप भी उनके साथ अभी पैदल चल के आए हैं, ये खुद ही जाकर लोगों से अपील कर रहे हैं, किसी बड़े नेता का साथ नहीं ले रहे, तो ऐसे में क्या करूँ? देखो मैम, जो ये MLA या MP या कोई भी मतलब कि इलेक्शन आता है ना, तो वो पब्लिक का होता है। देसु योद्धा खुद नहीं लड़ रहे, देसु योद्धा के लिए हम सब लड़ रहे हैं। देसु योद्धा जी को हमने ये बोला है कि आप आराम से घर पर बैठो, हम इलेक्शन जीत के देंगे आपको। अच्छा। क्योंकि पब्लिक देसु योद्धा के साथ है, रही नेता की बात, हम तो सिर्फ देसु योद्धा को चाहते हैं, ये नहीं चाहते कि बाहर से नेता आए हमारे यहाँ पे डोर टू डोर करें, क्योंकि देसु योद्धा जी तो खुद सारे लड़के देसु योद्धा जी बने हुए हैं। रोड़ी गांव का खुद देखो आप, जो मर्जी कोने पे जाओ आपको हर जगह लड़कियों की कचहरियाँ मिलेंगी और देसु योद्धा का नाम मिलेगा आपको, क्योंकि देसु योद्धा जी इलेक्शन नहीं लड़ रहे, हम इलेक्शन लड़ रहे हैं गांव वाले देसु योद्धा जी के लिए, हम आवाज़ उठा रहे हैं देसु योद्धा जी के लिए, ठीक है ना। देसु योद्धा जी एक गरीब परिवार से हैं, बड़ी श्योरिटी दे रहे हैं कि उनको लोगों से मिलने की भी जरूरत नहीं है, जो यहाँ के लोग हैं वो उनको जीत के देंगे। तो ऐसे में मैं ये जरूर पूछना चाहूँगी कि कितनी बड़ी जो लीड आप मान रहे हैं? देखो मैडम, लीड की बात है यहाँ पे, देखो हम ये बोल सकते हैं कि जैसे हमारे वर्कर है ना, लीड की बात तो बाद में होती है, जोश बहुत है मैडम। जो युवा है मेरे साथ हैं इस वक्त, इनसे बातचीत करते हैं। जी हाँ जी, नमस्कार। कहना चाहोगे देसु योद्धा के बारे में? हम ना मैडम बोल रहे हैं, अभी एक अच्छा आदमी है वो, उनकी हम दिलों सपोर्ट करते हैं, यूथ के बारे में सोचते हैं। हमने पहले फर्स्ट टाइम ही ये पार्टी ज्वाइन की है, हमें ऐसा है भी हमारी
सफलता प्राप्त होगी, हम जरूर जीतेंगे। आपने अभी अभी ज्वाइनिंग की है, 500 लड़के के साथ की है? 500 लड़के के साथ किया मैडम। अच्छा, इस गांव में? मैडम बहुत बड़ी ये तो बात है। ये जूथ का प्रधान? जूथ का प्रधान मैम भाई ने मुझे कल ही अनाउंस किया था, हमने लॉन्च किया है इनको, तो हमने पूरी यकीन है हम जीतेंगे, पूरी सफलता से, पूरी वोटों से जीतेंगे हम। हमें अपने भाई पे पूरा यकीन है भी वो हमारे अच्छे काम करवाएंगे हमारे साथ में। जी, अगर मैं यकीन की बात करूं तो बाकी पार्टियां आप पे ऐसा कोई यकीन क्यों नहीं जता पाई जो आप इधर आए इस पार्टी? नहीं, वैसे मैडम हमने ना जो बोलते हैं भी एक आदमी के बस, हमने देसु युद्ध की बातों में हमें यकीन लगा भी ये कर सकते हैं, इसलिए हमने उनको समर्थन दिया, वो और किसी पार्टी के पास में हम नहीं गए मैम। हमने 500-700 लड़का है यूथ का, उन्होंने हमें समर्थन, हमने उसको देसु योद्धा क्यों दिया है। ਕਾਲਾਂ ਵਾਲੀ ਵਿਧਾਨ ਸਭਾ ਦਾ ਬਹੁਤ ਵਧੀਆ, ਮਤਲਬ ਵੀ ਜਿਹੜੇ ਸਮਝਦਾਰ ਲੋਕ ਆ ਬਹੁਤ ਵਧੀਆ ਢੰਗ ਤਰੀਕੇ ਨਾਲ ਵੋਟ ਪਾਉਣਗੇ। ਮੰਨ ਲਓ ਜਦੋਂ ਮਤਲਬ ਵੀ ਪਹਿਲਾਂ ਉਹਨਾਂ ਨੂੰ ਟਿਕਟ ਮਿਲੀ ਸੀ, ਉਸ ਵਾਰ ਕੁਛ ਵੋਟਾਂ 'ਤੇ ਰਹਿ ਗਏ ਸੀਗੇ, ਹਾਰਨ ਕਾਰਨ ਵੀ ਉਹ ਪਿੰਡ ਦੇ ਵਿੱਚ ਕੰਮ ਕਰਾਉਂਦੇ ਰਹੇ, ਹਲਕੇ ਦੇ ਵਿੱਚ ਕੰਮ ਕਰਾਉਂਦੇ ਰਹੇ। ਮੰਨ ਕੇ ਚੱਲੋ ਹੁਣ ਆਪਣੇ ਜੇ ਕੋਈ ਜਿੱਤ ਜਾਂਦਾ, ਮੰਨ ਲਓ ਜਿਵੇਂ ਸ਼ੀਸ਼ਪਾਲ ਜਿੱਤਿਆ, ਜਿੱਤੋਂ ਬਾਅਦ ਕੋਈ MLA ਪਿੰਡ ਦੇ ਵਿੱਚ ਵਾਪਸ ਨਹੀਂ ਆਉਂਦਾ, ਇਹ ਬੰਦੇ ਇੱਕ ਇਹੋ ਜਿਹਾ ਬੰਦਾ ਵੀ ਮੰਨ ਲਓ ਵੀ ਹਾਰੇ ਬਾਅਦ ਵੀ ਇੰਨੇ ਜ਼ਿਆਦਾ ਕੰਮ ਕੀਤੇ ਆ, ਰੋੜੀ ਦੇ ਵਿੱਚ ਵੀ ਪੂਰੇ ਹਲਕਾ ਕਾਲੇ ਅਮਲੇ ਵਿੱਚ ਕੀਤੇ ਕੰਮ। ਦੇਸੂ ਯੋਧਾ ਰਜਿੰਦਰ ਸਿੰਘ ਇਹ ਹਰੇ ਹੋਏ ਨੇ ਵੀ ਇਹੋ ਜਿਹਾ ਕੋਈ ਗਲੀ ਨਹੀਂ ਜਿਹੜੀ ਪੱਕੀ ਨਾ ਕਰਾਈ ਹੋਵੇ ਰੋੜੀ 'ਚ, ਕੋਈ ਵੀ ਇਸ ਪਿੰਡ 'ਚ ਕੋਈ ਵੀ ਗਲੀ। ਮੌਕੇ ਦਾ ਸਰਪੰਚ ਮੇਜਰ ਸਿੰਘ ਸੀ, ਉਹਨੂੰ ਪੁੱਛ ਲਓ ਵੀ ਤੁਸੀਂ ਕਿੰਨਾ ਪੈਸਾ ਆਇਆ BJP ਦੀ ਸਰਕਾਰ 'ਚੋਂ, ਸਾਰਾ ਪਿੰਡ ਪੱਕਾ ਹੋਇਆ, ਕੋਈ ਇਹੋ ਜਿਹੀ ਗੱਲ ਨਹੀਂ। ਹੁਣ ਅੱਜ ਦੀ ਘੜੀ ਇਸ ਟਾਈਮ ਹਰ ਇੱਕ ਬੰਦੇ ਨੂੰ ਸਬਸਿਡੀ ਮਿਲੀ ਹੈ, ਜ਼ਿਮੀਂਦਾਰਾਂ ਅਸੀਂ ਹਰੇਕ ਚੀਜ਼ 'ਤੇ ਸਬਸਿਡੀ ਮਿਲੀ ਹੈ ਸਾਨੂੰ, 80% ਮਿਲੀ ਹੈ। ਜੇ ਕੋਈ ਹੁਣ ਉਹ ਕਹੀ ਜਾਵੇ ਮੈਨੂੰ ਨਹੀਂ ਮਿਲਿਆ ਤਾਂ ਅਸੀਂ ਕੁਛ ਨਹੀਂ ਕਹਿ ਸਕਦੇ, ਪਰ BJP ਸਰਕਾਰ ਨੇ ਇੰਨੇ ਕੰਮ ਕੀਤੇ ਹੈ, ਲੋਕਾਂ ਦੀ ਯਾਦ ਹੀ ਨਹੀਂ ਵੀ ਕੀ ਕਰ ਲਏ ਅਤੇ ਕੀ ਕੰਮ ਲੈ ਲਿਆ ਸੀ। ਹੁਣ ਇਸ ਟਾਈਮ ਪੂਰੀ ਫੁੱਲ ਲਹਿਰ ਹੈ ਦੇਸੂ ਯੋਧੇ ਦੀ, ਕਿਸੇ ਲੀਡਰ ਨੂੰ ਨਹੀਂ ਸੱਦਿਆ ਨੇ, ਕਿਸੇ ਨਾਲ ਗੱਲ ਨਹੀਂ ਕਰੀ, ਆਮ ਲੋਕ ਹੀ ਪਬਲਿਕ ਹੀ ਨਾਲ ਜੁੜੀ ਹੋਈ ਹੈ ਇਹਦੇ। ਇਸ ਵਾਰ ਦੇਸੂ ਯੋਧਾ ਜੀ ਲਹਿਰ ਆਈ, ਸਾਡੇ ਪਿੰਡ 'ਚ ਬਹੁਤ ਵਿਕਾਸ ਕਰਿਆ, ਸਾਡੇ ਪਿੰਡ 'ਚ ਇਹੋ ਜਿਹੀ ਕੋਈ ਗਲੀ ਨਹੀਂ ਸੀ ਜਿਹੜੀ ਪਾਰ ਲੰਘਦੀ ਹੋਵੇ ਵੀ, ਹਾਂਜੀ ਵੀ ਪਿੰਡ 'ਚ ਕ੍ਰੋਸ ਹੋ ਜਾਏ, ਜਿਹੜੀ ਸਾਰੀਆਂ ਕੱਚੀਆਂ ਗਲੀਆਂ ਸੀ ਚਟਾਲਾ ਸਰਕਾਰ ਵੇਲੇ, ਜਿਹੜੀਆਂ ਜਿੰਨੀਆਂ ਬਣੀਆਂ ਉਹ ਠੀਕ ਆ, ਕੱਚੀ ਇੱਟ ਦੀਆਂ ਸੀ। ਉਦੋਂ ਬਾਅਦ ਕਾਂਗਰਸ ਸਰਕਾਰ ਦੇ ਰਾਜ ਵਿੱਚ ਇੱਕ ਗਲੀ ਵੀ ਨਹੀਂ ਬਣੀ ਸਾਡੇ। ਤੁਸੀਂ ਇੰਟਰਵਿਊ ਕਰੋਗੇ ਪੁੱਛ ਲਓ ਕਿਸੇ ਵੀ ਲੀਡਰ ਨੂੰ ਜਾ ਕੇ, ਜਿਹੜੇ ਅੱਜ ਸਾਰੇ ਇੱਕ ਪਾਸੇ ਇਕੱਠੇ ਹੋ, ਸਾਰੇ ਉੱਧਰ ਇੱਕ ਪਾਸੇ ਲੀਡਰ ਆ, ਨਵੀਂ ਪੁਰਾਣੀ ਪੰਚਾਇਤ ਸਾਰੀ ਕਾਂਗਰਸ ਦੀ ਸਪੋਰਟ 'ਤੇ ਆ, ਸਾਡੇ 'ਚ ਕੋਈ ਲੀਡਰ ਨਹੀਂ, ਸਾਰੇ ਆਮ ਬੰਦੇ ਹਾਂ, ਅਸੀਂ ਮਜ਼ਦੂਰ ਬੰਦੇ ਹਾਂ ਜਿਹੜੇ ਦੇਸੂ ਯੋਧਾ ਦੇ ਨਾਲ ਤੁਰ ਰਹੇ ਹਾਂ। ਦੇਸੂ ਯੋਧਾ ਜੀ ਇੱਕ ਗਰੀਬ ਘਰ ਦਾ ਮੁੰਡਾ ਜੀ, ਇਹੀ ਗੱਲ ਆ ਜੀ। ਸ਼ੀਸ਼ਪਾਲ ਦੇ ਕੀ ਜ਼ਿਆਦਾ ਜੀ, ਗਰੀਬ ਲੋਕ, ਉਹਨਾਂ ਨੇ ਗਰੀਬੀ ਕੀ ਦੇਖੀ, ਦਾਦਾ ਪੜਦਾਦਾ MP ਰਿਹਾ, ਉਹਨਾਂ ਨੂੰ ਗਰੀਬ ਰਿਹਾ, ਉਹਨਾਂ ਨੇ ਤਾਂ ਫਿਲਮਾਂ 'ਚ ਗਰੀਬੀ ਦੇਖੀ ਹੈ ਜੀ, ਉਹਨਾਂ ਨੂੰ ਕੋਈ ਪਤਾ ਨਹੀਂ ਹੈ, ਇਹੀ ਫਰਕ ਆ ਜੀ ਦੋਨਾਂ 'ਚ। ਇਸੇ ਕਰਕੇ ਇਹਨਾਂ ਨਾਲ ਲਹਿਰ ਆਈ, ਗਰੀਬ ਜਨਤਾ ਦਾ ਬਹੁਤ ਸਾਥ ਮਿਲ ਰਿਹਾ ਜੀ। ਹਾਂਜੀ, ਗਰੀਬੀ, ਹਾਂਜੀ, ਹਾਂ ਗਰੀਬ ਤਬਕੇ ਦੇ ਲੋਕ ਆ ਜੀ ਸਾਰੇ, ਕੋਈ ਸਾਡੇ 'ਚ ਲੀਡਰ ਨਹੀਂ ਜੀ, ਕੋਈ ਕੁਛ ਨਹੀਂ, ਅਸੀਂ ਆਮ ਬੰਦੇ ਜੀ, ਮੈਂ ਚਣਾਈ ਦਾ ਕੰਮ ਕਰਦਾ ਜੀ, ਆਹ ਸਾਰੇ ਮਿਹਨਤ ਮਜ਼ਦੂਰੀ ਵਾਲੇ ਬੰਦੇ ਆ, ਵਿਚਾਰੇ ਆਪਦਾ ਕੰਮ ਛੱਡ ਕੇ, ਅੱਜ ਤੁਰਤ ਉਹਨਾਂ ਨੇ ਫੋਨ ਕਰਤਾ, ਰੋੜੀ ਦਾ ਪ੍ਰੋਗਰਾਮ ਤੁਰਤ ਪ੍ਰੋਗਰਾਮ ਬਣੇ ਜੀ ਸਾਰੇ, ਸਾਡੇ ਸਾਰਿਆਂ ਨੇ ਲੋਕਾਂ ਨੇ ਆਪਦੇ ਪ੍ਰੋਗਰਾਮ ਆਪ ਬਣਾਇਆ, ਸਾਡੇ ਘਰੇ ਸੱਦੋ ਦੇਸੂ ਜਿਹੜਾ ਜੀ। ਹਾਂਜੀ, ਅਸੀਂ ਭਾਈ ਕਾਂਗਰਸ ਨੂੰ ਛੱਡ ਕੇ BJP 'ਚ ਐਤਕੀ ਜੂਜੋ ਕਰਿਆ ਗਾ, ਹਾਂ ਨਵੇਂ ਜੁੜ ਰਹੇ ਅੱਜ ਅਸੀਂ,
ਕਾਹਦੇ ਕਾਰਨ ਜੁੜਨੇ ਹੈ। ਅਸੀਂ ਇਹਦੇ ਮਗਰ ਬਹੁਤ ਚਿਰ ਚੱਲ ਗਏ ਕਾਂਗਰਸ ਮਗਰ, ਸਾਡੀ ਕੋਈ ਸੁਣਾਈ ਨਹੀਂ ਹੋਈ ਕਿਤੇ ਵੀ ਕਿਸੇ ਕੰਮ 'ਚ। ਅਸੀਂ ਤਾਂ ਮਜ਼ਦੂਰੀ ਕਰਨੀ ਹੈ ਨਾ ਆਪਦੀ, ਮਜ਼ਦੂਰੀ ਕਰੀ ਜਾਂਦੇ ਹਾਂ। ਅਸੀਂ ਕੋਈ ਦੋ ਨੰਬਰ ਦਾ ਕੰਮ ਨਹੀਂ ਕਰਨਾ, ਕੰਮ ਕਰਨਾ ਆਪਦਾ, ਕੰਮ ਕਰਕੇ ਦਿਖਾਈ ਜਾਂਦੇ ਅਗਲੇ ਨੂੰ ਵੀ। ਅਸੀਂ ਤਾਂ ਇਹੀ ਸੋਚ ਰਹੇ ਹਾਂ ਵੀ ਸਾਰੇ ਇੱਕ ਪਾਸੇ ਇਕੱਠੇ ਹੋ ਗਏ, ਲੀਡਰਸ਼ਿਪ ਸਾਡੀ ਪਿੰਡ ਦੀ, ਅਤੇ ਅਸੀਂ ਆਪਦਾ ਭਾਈਚਾਰਾ ਏਕਾ ਕਰ ਰਹੇ ਹਾਂ ਇਹ ਵੀ ਆਪਾਂ ਇੱਥੇ ਕੀ ਪਿੰਡ 'ਚੋਂ ਦੇਸੀ ਯੋਧ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿੱਤਿਓ। ਹਾਂ ਹਾਂਜੀ, ਪੂਰੀ ਲੀਡ ਸਾਡੀ, ਜਿੱਧਰ ਗਰੀਬ ਹੋਣ ਉੱਧਰ ਆਪੇ ਜਿੱਦਾਂ ਜੀ। ਵੱਡਾਂ ਦੀ ਵੋਟਾਂ ਤਾਂ ਗਿਣਵੀਆਂ ਹੁੰਦੀਆਂ ਨੇ, ਗਰੀਬਾਂ ਦੀ ਵੋਟ ਜਿਹੜੀ ਇੱਕ ਪਾਸੇ ਡਿੱਗਦੀ ਹੁੰਦੀ ਉਹ ਜਦੋਂ ਡਿੱਗਣ ਲੱਗ ਜੇ। ਅਸੀਂ ਇਹੀ ਸੋਚ ਕੇ ਚੱਲੇ ਐਤਕੀ। ਦੇਸੂ ਯੋਧਾ ਜਿੱਤੂਆ ਭਾਈ, ਵਿਕਾਸ ਬਹੁਤ ਕਰਿਆ ਰੋੜੀ ਪਿੰਡ ਵਿੱਚ, ਵੋਟਾਂ ਬਹੁਤ ਜ਼ਿਆਦਾ ਨਿਕਲੀਆਂ। ਪਾਰਟੀ ਮਗਰ ਵੋਟਾਂ ਪੈਣੀਆਂ ਨਾ। ਹਾਂ, ਬੀਜੇਪੀ ਪਾਰਟੀ ਮਗਰ ਵੋਟਾਂ ਪੈਣੀਆਂ। ਮੈਂ ਦੋਨੇ ਸਰਕਾਰਾਂ ਇੱਕੋ ਜਿਹੀਆਂ ਜੀ, ਜਿਹੜਾ ਵੀ ਜਿੱਤ ਜੇ ਕੰਮ ਦਾ ਕੋਈ ਨਹੀਂ ਕਰਵਾਉਂਦਾ ਜੀ, ਠੀਕ ਹੈ ਜੀ। ਹਾਂਜੀ, ਗਰੀਬਾਂ ਦਾ ਕੋਈ ਨਹੀਂ ਹੈਗਾ ਜੀ, ਜਨੂਨ ਗੱਲ ਆਪਾਂ ਇਹੀ ਕਹਿ ਰਹੇ ਹਾਂ, ਗਰੀਬਾਂ ਦਾ ਕੋਈ ਨਹੀਂ ਹੈਗਾ। ਵੋਟ ਅਸੀਂ ਜਿਹੜਾ ਸਾਡਾ ਕੰਮ ਕਰਵਾ ਦੂਗਾ ਉਸ ਨੂੰ ਪਾ ਦਾਂਗੇ। ਉਮੀਦ ਤਾਂ ਜੀ ਇਹਨਾਂ ਨੂੰ ਦੇਣਾ ਚਾਹੀਦਾ ਮੌਕਾ ਜੀ, ਵੀ ਦੇਸੂ ਯੋਧ ਨੂੰ ਮੌਕਾ ਦੇਣਾ ਚਾਹੀਦਾ ਜੀ। ਉਮੀਦ ਰੱਖ ਕੇ ਆਪਾਂ ਵੋਟ ਪਾਉਂਦੇ ਹਾਂ ਜੀ, ਜੇ ਵੀ ਨਾ ਕਰਨਗੇ ਫਿਰ ਗਾਹਾਂ ਨੂੰ ਇਹਨਾਂ ਨੂੰ ਪਾਵਾਂਗੇ ਜੀ ਆਪਾਂ। ਇਹੀ ਟਾਈਮ ਆ ਜੀ, ਅਜਮਾ ਰਹੇ ਹਾਂ ਜੀ, ਅਜਮਾਉਣਾ ਤਾਂ ਚਾਹੀਦਾ ਜੀ, ਕੋਈ ਵੀ ਖਿਡਾਰੀ ਕੋਈ ਵੀ ਹੈ ਅਜਮਾਉਣਾ ਚਾਹੀਦਾ ਜੀ ਉਹ, ਜੇ ਆਪਾਂ ਨਾ ਅਜਮਾਵਾਂਗੇ ਤਾਂ ਆਪਾਂ ਨੂੰ ਪਤਾ ਨਹੀਂ ਲੱਗਦਾ ਜੀ, ਅਜਮਾਉਣਾ ਜ਼ਰੂਰੀ ਆ। ਸਾਡੇ ਇੱਥੇ ਅੱਜ ਤੱਕ ਕੋਈ ਵੀ ਨਹੀਂ ਆਇਆ ਗਲੀ ਦੇ ਵਿੱਚ, ਨਾ ਕਾਂਗਰਸ ਨਾ ਬੀਜੇਪੀ। ਆਪਾਂ ਐਂ ਨਹੀਂ ਕਹਿੰਦੇ ਬੀਜੇਪੀ 'ਚ ਬੈਠਾਂ ਵੀ ਬੀਜੇਪੀ ਦੀ ਕਰਾਂਗੇ, ਆਪਾਂ ਦੋਨਾਂ ਪਾਰਟੀਆਂ ਨੂੰ ਇੱਕ ਬਰਾਬਰ ਰੱਖਦੇ ਹਾਂ ਜੀ, ਵੀ ਸਾਡਾ ਕੋਈ ਨਹੀਂ ਕਰਦਾ, ਸਹੀ ਹੈ ਨਾ ਜੀ, ਕੋਈ ਵੀ ਨਹੀਂ ਕਰ ਰਿਹਾ ਇਸ ਟਾਈਮ। ਜਿਹੜਾ ਸਾਡਾ ਕਰੂਗਾ ਚਾਹੇ ਕਾਂਗਰਸ ਕਰਦੇ ਚਾਹੇ ਬੀਜੇਪੀ ਕਰਦੇ, ਅਸੀਂ ਉਹਨਾਂ ਦੇ ਨਾਲ ਖੜੇ ਹਾਂ, ਆਈ ਵਾਰ ਸਾਤ ਵੋਟ ਲੈ ਲਿਆ ਕਰਨ। ਦੇਖੋ ਜਿਵੇਂ ਲੋਕਾਂ 'ਚ ਰੁਝਾਨ ਆ ਜਿੱਤ ਸਕਦੇ ਆ ਜੀ। ਜੀ ਸ਼ੀਸ਼ਪਾਲ ਕੇਰ ਵਾਲਾ ਸਾਡੇ ਨਹੀਂ ਆਇਆ, ਸਾਡੇ ਵਿੱਚ ਕਦੇ ਵੀ ਨਹੀਂ ਸਾਡਾ ਸੁਣੀ ਜੀ ਉਹਨੇ ਆ ਕੇ। ਜੇ ਸਾਡੇ ਵਿੱਚ ਆ ਰਿਹਾ ਅਸੀਂ ਵੋਟ ਪਾਵਾਂਗੇ, ਜੇ ਜਿੱਤ ਗਏ ਗਾਹਾਂ ਸਾਡਾ ਕੰਮ ਕਰਿਆ ਵਧੀਆ ਤਾਂ ਅਗਲੇ ਵਾਰੀ ਵੀ ਅਸੀਂ ਵੋਟ ਇਹਨਾਂ ਨੂੰ ਪਾਵਾਂਗੇ, ਠੀਕ। ਬਸ ਇਹੀ ਕਹਿਣਾ ਚਾਹੁੰਦਾ ਜੀ। ਜੇ ਹੋ ਗਿਆ ਵੋਟਾਂ ਪਾਉਂਦੇ ਹਨ, ਸਾਡਾ ਕੰਮ ਕੋਈ ਨਹੀਂ ਬਣਿਆ ਜੀ, ਆ ਸਾਡੀ ਗਲੀ ਕੁਛ ਨਹੀਂ, ਸਾਡਾ ਕੰਮ ਕੁਛ ਨਹੀਂ ਕਰਦੇ, ਨਾ ਕੋਈ ਘਰ ਬਾਰ ਪਾਉਂਦੇ, ਨਾ ਕੁਛ, ਕੁਛ ਹੀ ਨਹੀਂ, ਕੰਮ ਕੁਛ ਹੀ ਨਹੀਂ ਕਰਦੇ। ਸਾਡੇ ਵੀ ਲੈਟਰਿੰਗਾਂ ਦੇ ਵੀ ਫਾਰਮ ਭਰਾਏ ਸੀ, ਕੁਛ ਨਹੀਂ ਕਰਿਆ ਕੰਮ ਨੇ, ਕੁਛ ਹੀ ਅਸੀਂ ਕਰਦੇ ਹਾਂ, ਕੁਛ ਸਾਡਾ ਕੰਮ ਸਿਰੇ ਨਹੀਂ ਚਾੜਦੇ। ਅਸੀਂ ਹੁਣ ਕਣਕ ਜ਼ਰੂਰ ਮਿਲਦੀ ਹੈ ਸਾਨੂੰ ਜੀ, ਆਹ ਦੇਖ ਲਓ ਪੜਤਾਲੇ ਸਾਡੇ ਗਲੀ 'ਚ ਕੱਢ ਰੱਖੇ ਨੇ, ਸਾਡੀ ਗਲੀ ਦਾ ਬੁਰਾ ਹਾਲ ਹੋ ਜਾਂਦਾ ਜਦੋਂ ਮੀਂਹ ਮੂੰਹ ਆਉਂਦਾ ਹੈ। ਜੇ ਤੁਸੀਂ ਕਹਿ ਰਹੇ ਹੋ ਇੰਨੇ ਸਾਲ ਹੋ ਗਏ, ਇੰਨੇ ਸਾਲ ਹੋ ਗਏ, ਮੈਂ ਇਹ ਵੀ ਪੁੱਛਣਾ ਚਾਹਾਂਗੀ ਵੀ ਕਿਹੜੀ ਪਾਰਟੀ ਨਾਲ ਚੱਲਦੇ ਹਨ ਇੰਨੇ ਸਾਲ? ਪਾਰਟੀ ਹੁਣ ਜਿਹੜੀ ਜੀ ਆ ਜਾਂਦੀ ਉਹਨੂੰ ਪਾ ਦਿੰਦੇ ਹਾਂ ਵੋਟ, ਅਸੀਂ ਤਾਂ ਗਰੀਬ ਹੈਗੇ ਹਾਂ, ਗਰੀਬਾਂ ਨੂੰ ਜਿੱਧਰ ਧੱਕਾ ਦੋਗੇ ਉੱਧਰ ਜਾਣਗੇ। ਅੱਛਾ, ਤੇ ਫਿਰ ਇਸ ਵਾਰ ਕਿੱਧਰ ਚੱਲੋਗੇ, ਕਿੰਨਾਂ ਦੇ ਨਾਲ? ਇਸ ਵਾਰ ਜੀ ਆ ਜਿਹਨੂੰ ਸੱਦਦੇ ਹਾਂ, ਇਹਨੂੰ ਜੇ ਆਹ ਕੰਮ ਕਰੂਗੇ ਇਹਦੇ ਵੱਲ ਜਾਵਾਂਗੇ। ਹਾਂ ਹਾਂ, ਇਸ ਵਾਰ ਦੇਸੂ ਯੋਧਾ ਦੇ ਨਾਲ। ਹਾਂਜੀ ਆਂਟੀ ਜੀ, ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹਾਂਗੇ ਵੀ ਜੀ ਸਾਡੇ ਕੰਮ 'ਚ ਕਾਰਜ ਕਰਨੇ ਚਾਹੀਦੇ ਹੈਗੇ, ਕਿਉਂਕਿ ਜ਼ਿਮੀਂਦਾਰ ਤਾਂ ਆਪਦੇ ਕੰਮ ਕਰਵਾ ਲੈਂਦੇ ਆ, ਜ਼ਿਮੀਂਦਾਰਾਂ ਦੇ ਮਗਰ ਤਾਂ ਹਰ ਕੋਈ ਚੱਲਦਾ ਗਾ, ਕਿਉਂਕਿ ਗਰੀਬ ਪਾਰਟੀ ਦੀ ਕੋਈ ਨਹੀਂ ਸੁਣਦਾ, ਗਰੀਬ ਜਨਤਾ ਦੀ ਕੋਈ ਬਿਲਕੁਲ ਵੀ ਨਹੀਂ ਕੋਈ ਸੁਣਵਾਈ ਹੋ ਰਹੀਗੀ ਵੀ, ਜਦੋਂ ਵੀ ਕੋਈ ਕੰਮ ਕਾਜ ਹੁੰਦਾ ਗਾ ਕੋਈ ਵੀ ਅੱਗੇ ਪਿੱਛੇ ਨਹੀਂ ਲੱਗਦਾ, ਉਦੋਂ ਬੰਬਰ ਸਰਪੰਚ ਵੀ ਨਹੀਂ ਲੱਗਦੇ ਅੱਗੇ ਪਿੱਛੇ ਵੀ, ਜਦੋਂ ਅਸੀਂ ਕਹਿ ਦਿੰਦੇ ਵੀ ਸਾਡਾ ਆਹ ਕੰਮ ਨਹੀਂ ਹੋਇਆ ਆਹ ਕੰਮ ਨਹੀਂ ਹੋਇਆ, ਕੋਈ ਕੰਮ ਨਹੀਂ ਕਰਵਾਉਂਦੇ ਗੇ, ਘਰਾਂ ਬਾਰਾਂ ਦੇ ਫਾਰਮ ਭਰਵਾ ਲੈਂਦੇ ਆ, ਕਹਿੰਦੇ ਆ ਅੱਜ ਆਊਗਾ ਸਵੇਰੇ ਆਊਗਾ, ਸਾਰਿਆਂ ਨੇ ਪੈਸਿਆਂ ਦਾ ਚਾਲ ਬਣਾ ਰੱਖੀ ਆ, ਪੈਸੇ ਲੈ ਲੈਂਦੇ ਆ ਖਾ ਲੈਂਦੇ ਆ, ਜਿਹੜੇ ਕੋਈ 300-400 ਰੁਪਇਆ ਅਗਲਾ ਦਿਹਾੜੀ ਕਮਾਉਂਦਾ ਗਾ ਵੀ ਉਹਦੇ ਵਿੱਚੋਂ ਅਗਲਾ ਕੀ ਖਾਊਗਾ ਅਤੇ ਕੀ ਕਮਾਊਗਾ ਅਤੇ ਕੀ ਅਸੀਂ ਦੇਵਾਂਗੇ ਕਿਸੇ ਨੂੰ, ਕਿਉਂਕਿ ਜੇ ਕੋਈ ਬੰਬਰ ਸਰਪੰਚ ਆਪਦੀਆਂ ਦੁਕਾਨਾਂ ਬਣਵਾ ਲੈਂਦੇ ਆ ਅਤੇ ਉੱਥੇ ਜੇ ਕੋਈ ਕੰਮ ਕਰਵਾਉਣ ਜਾਂਦੇ ਉੱਥੇ ਵੀ ਪੈਸੇ ਲੈਂਦੇ ਆ, ਅਸੀਂ ਕਹਿੰਦੇ ਵੀ ਅਸੀਂ ਵੋਟਾਂ ਪਵਾ ਲੈਂਦੇ ਆ ਵੀ ਜੇ ਸਾਡਾ ਕੋਈ ਕੰਮ ਕਾਜ ਹੋਵੇ ਵੀ ਸਾਨੂੰ ਵੀ ਕੋਈ ਹੱਕ ਹੋਣਾ ਚਾਹੀਦਾ ਵੀ ਮਿਲਦਾ ਵੀ ਕੰਮ ਕਾਜ ਕਰਵਾਉਂਦੇ ਨੇਗੇ ਅਤੇ ਖੁਸ਼ ਹੋ ਕੇ ਅਗਲਾ ਵੋਟਾਂ ਪਾਉਂਦਾ ਗਾ ਵੀ ਅੱਗੇ ਵਾਸਤੇ ਵੀ ਅਗਲਾ ਵਧੀਆ ਚੱਲਦਾ ਗਾ, ਅਸੀਂ ਕਹਿੰਦੇ ਵੀ ਅਸੀਂ ਵੋਟਾਂ ਪਾਵਾਂਗੇ ਸਾਰੇ ਜਣੇ ਰਲ ਮਿਲ ਕੇ ਅਤੇ ਸਾਡੇ ਕੰਮ ਕਾਜ ਵੀ ਕਰਨ, ਨਾ ਤਾਂ ਕੋਈ ਗਲੀਆਂ ਦਾ ਕਰਦੇ ਆ ਨਾ ਕੋਈ ਘਰਾਂ ਬਾਰਾਂ ਦਾ ਕਰਦੇ ਆ, ਨਾ ਕੋਈ ਪਾਣੀ ਦੀ ਉਹ ਆ ਗਈ ਵੀ ਜਿਵੇਂ ਪਾਣੀ ਘਰਾਂ ਦਾ ਜਾਂਦਾ ਗਾ ਉਹ ਅੱਗੇ ਪਿੱਛੇ ਜਿੱਥੋਂ ਜਿੱਥੋਂ ਤੀਕਰ ਵੀ ਨਾਲੀਆਂ ਕੱਢਣੀਆਂ ਹੁੰਦਾ ਜਿਹੜੇ ਸਰਕਾਰੀ ਲੱਗੇ ਨੇਗੇ ਉੱਥੋਂ ਉੱਥੋਂ ਤੀਕਰ ਕੱਢ ਜਾਂਦੇ ਆ, ਸਾਡੇ ਬਾਹਰ ਛੱਡ ਜਾਂਦੇ ਨੇ ਨਾਲੀ ਕੱਢਣ ਵਾਸਤੇ ਵੀ ਉਹ ਸਾਰਿਆਂ ਨੇ ਅਸੀਂ ਆਪਣੇ ਆਪ ਨਾਲੀ ਬਣਾਈ ਹੋਈ ਹੈਗੀ।